ਫਾਜ਼ਿਲਕਾ ਜ਼ਿਲ੍ਹੇ ਦੇ ਅਬੋਹਰ ਵਿਖੇ ਬੀਤੇ 2 ਦਿਨਾਂ ਦੌਰਾਨ ਹੋਈ ਬਰਸਾਤ ਨਾਲ ਮਲੂਕਪੁਰਾ ਮਾਈਨਰ ਵਿੱਚ 70 ਫੁੱਟ ਦਾ ਪਾੜ ਪੈ ਗਿਆ ਹੈ। ਇਸ ਨਾਲ ਇਲਾਕੇ ਦੇ ਕਈ ਪਿੰਡਾਂ ਦੇ ਖੇਤਾਂ ਵਿੱਚ ਫਸਲਾਂ ਨੂੰ ਨੁਕਸਾਨ ਹੋਇਆ ਹੈ। ਫਾਜ਼ਿਲਕਾ ਤੋਂ ਸਾਡੇ ਨੁਮਾਇੰਦੇ ਸੁਨੀਲ ਨਾਗਪਾਲ ਅਨੁਸਾਰ ਇਸ ਪਾਣੀ ਨੇ ਕਈ ਏਕੜ ਰਕਬੇ ਵਿੱਚ ਨਰਮੇ ਤੇ ਝੋਨੇ ਦੀ ਫਸਲ ਨੂੰ ਨੁਕਸਾਨ ਪਹੁੰਚਾਇਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਪਹਿਲਾਂ ਚਿੱਟੀ ਮੱਖੀ ਅਤੇ ਹੁਣ ਮੀਂਹ ਮਗਰੋਂ ਮਾਈਨਰ ਵਿੱਚ ਪਾੜ ਪੈਣ ਨਾਲ ਖੇਤਾਂ ਵਿੱਚ ਆਏ ਪਾਣੀ ਨੇ ਉਹਨਾਂ ਦੀਆਂ ਫਸਲਾਂ ਬਰਬਾਦ ਕਰ ਦਿੱਤੀਆਂ ਨੇ। ਹਰ ਜਿਹੜੇ ਨੇ ਟੁੱਟਦੀ ਹੁੰਦੀ ਹੈ ਜੀ, ਘੱਟੋ ਘੱਟ 4-5 ਮਹੀਨੇ ਬਾਅਦ ਟੁੱਟੀ ਜਾਂਦੀ ਹੈ ਜੀ। ਕਾਰਨ ਤਾਂ ਹੁਣ ਤਾਂ ਮੀਂਹ ਪੈ ਰਿਹਾ ਜੀ, ਕਾਰਨ ਦਾ ਹੁਣ ਕੀ ਪਤਾ ਲੱਗ ਸਕਦਾ, ਪਰ ਪਾਣੀ ਜ਼ਿਆਦਾ ਕਰਕੇ ਟੁੱਟ ਸਕਦੀ ਹੈ ਜੀ, ਪ੍ਰਬੰਧ ਨਹੀਂ ਹੈਗਾ ਜੀ ਕੋਈ। ਅਤੇ ਨਰਮੇ ਦੀ ਫਸਲ ਹੈਗੀ ਜਿਹੜੀ ਬਰਬਾਦ ਹੋ ਗਈ ਜੀ, ਝੋਨੇ ਦੀ ਹੈਗੀ ਉਹ ਵੀ ਬਰਬਾਦ ਹੋ ਗਈ। ਹੋਰ ਲੋਕਾਂ ਨੇ ਇੰਨੀ ਮਿਹਨਤ ਕਰਕੇ ਫਸਲ ਬੀਜੀ ਹੈ, ਸਾਰੀ ਖਰਾਬ ਹੋ ਗਈ ਜੀ, ਬਹੁਤ ਨੁਕਸਾਨ ਹੋ ਗਿਆ, ਉੱਧਰੋਂ ਲੱਖ ਤੋਂ ਨਾਲ ਹੀ ਖਰਾਬ ਹੋਇਆ ਜੀ ਸਾਡਾ। ਸਰਕਾਰ ਅੱਗੇ ਇਹੀ ਕਰਦੇ ਹਾਂ ਜੀ, ਇਹਨਾਂ ਨੂੰ ਕੁਛ ਮੁਆਵਜ਼ਾ ਦਿੱਤਾ ਜਾਵੇ। ਲੋਕੇਸ਼ਨ ਜਿਹੜੀ ਬਾਰਿਸ਼ ਹੋਈ ਹੈ ਉਹਦੇ ਕਰਕੇ ਪਿੱਛੇ ਲੋਕ ਜ਼ਿਮੀਦਾਰ ਆਪਦੇ ਮੋਗੇ ਕੱਸਿਆਂ ਦੇ ਹੈੱਡ ਬੰਦ ਕਰ ਲੈਂਦੇ ਹੈ, ਉਹਦੇ ਕਰਕੇ ਪਾਣੀ ਦਾ ਪੱਧਰ ਇੱਥੇ ਵੱਧ ਗਿਆ। ਕੁਛ ਇੱਕ ਰੀਜ਼ਨ ਇਹ ਵੀ ਹੈ ਕਿ ਥੱਲੇ ਆਪਣੇ ਇੱਥੇ ਪੁਲ ਦਾ ਨਿਰਮਾਣ ਹੋ ਰਿਹਾ ਹਨੂਮਾਨਗੜ੍ਹ ਰੋਡ 'ਤੇ, ਅਤੇ ਉਹਦੇ ਵਿੱਚ ਪਾਈਪਾਂ ਲੱਗੀਆਂ। ਵੈਸੇ ਤਾਂ ਪਾਈਪਾਂ ਸਾਫ਼ ਸੀਗੀਆਂ, ਨਹੀਂ ਫਿਰ ਵੀ ਨੈਚੁਰਲ ਫਲੋ ਦੇ ਵਿੱਚ ਇੱਕ ਡਾਫ ਲੱਗਦੀ ਹੈ। ਹੈੱਡ ਤੋਂ ਆਪਾਂ ਪਾਣੀ ਬੰਦ ਕਰਾ ਲਿਆ, ਜਮ੍ਹਾਂ ਬੰਦ ਕਰਵਾ ਦਿੱਤੀ ਗਈ ਹੈ ਨਹਿਰ। ਨਹਿਰੀ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਨਹਿਰ ਵਿੱਚ ਪਾਣੀ ਦੀ ਸਪਲਾਈ ਬੰਦ ਕਰਵਾ ਦਿੱਤੀ ਗਈ ਹੈ ਅਤੇ ਛੇਤੀ ਹੀ ਨਹਿਰ ਦੇ ਇਸ ਪਾੜ ਨੂੰ ਭਰ ਦਿੱਤਾ ਜਾਵੇਗਾ।